ਸਹਾਬੀ ਬਣ ਗਏ ਹੋ ਜੀ ਸਹਾਬੀ ਤਜਜ਼ੀਆਕਾਰ ਐਂਕਰ ਵਾਜਦ ਖਾਨ ਆਫੀਸ਼ੀਅਲ ਦਾ ਹੋਸਟ ਹਾਂ ਮੈਂ ਜੀ ਸੋਲੋ ਜੀ ਕਿਆਮਤ ਦੀਆਂ ਨਿਸ਼ਾਨੀਆਂ ਨੇ ਤੇ ਤੁਸੀਂ ਇਕੱਲੇ ਹੀ ਕਰ ਰਹੇ ਹੋ ਕੰਮ ਮੈਂ ਇਕੱਲਾ ਹੀ ਕਰਨਾ ਹੋਰ ਸਾਰੀ ਫੈਮਿਲੀ ਨੂੰ ਕਰਾਈ ਜਾਵਾਂ ਨਾਲ ਸ਼ੋਅ ਕੇਕ ਸਾਹਿਬ ਤੁਹਾਡੇ ਕੋਲੋਂ ਡਰ ਨਹੀਂ ਲੱਗਦਾ ਨਾ ਸਾਨੂੰ ਲੱਗਦਾ ਨਾ ਤੁਹਾਡੇ ਵੋਟਰਾਂ ਨੂੰ ਨਹੀਂ ਨਹੀਂ ਕਿਉਂ ਲੱਗੇਗਾ ਬਾਈ ਮੈਂ ਕੁਝ ਜਿੰਨਾ ਨਹੀਂ ਸ਼ਕਲ ਤੇ ਤੁਹਾਡੀ ਐਡੀ ਸੋਹਣੀ ਹੈ ਜੇ ਮੈਂ ਕੁੜੀ ਹੁੰਦਾ ਤੇ ਮੈਂ ਫਸ ਜਾਣਾ ਸੀ ਤੁਹਾਡੇ ਨਾਲ ਕਪਤਾਨ ਜੀ ਜਦੋਂ ਤੇ ਤੁਸੀਂ ਆਏ ਹੋ ਨਾ ਅਸੀਂ ਭੁੱਖੇ ਮਰਨ ਡਏ ਆ ਉਹ ਕਿਹੜਾ ਰਜਿਆ ਹੈ ਸੜਕ ਤੇ ਮੈਂ ਕੱਪੜੇ ਬਦਲਾ ਤਾਂ ਕਿ ਮਿੱਠੂ ਨੂੰ ਪੂਰਾ ਸ਼ਹਿਰ ਵੇਖ ਜਾਵੇ ਕਾਲਾ ਬੱਟ ਹਲੇ ਤੱਕ ਸ਼ਲਵਾਰ ਕਮੀਜ਼ ਪਾਉਂਦਾ ਜੇ ਕਦੀ ਵੀ ਨਹੀਂ ਪਾਉਂਦਾ ਅੱਛਾ ਕੁਝ ਵੀ ਨਹੀਂ ਪਾਉਂਦਾ ਨਹੀਂ ਬਹਾਦਰ ਆਦਮੀ ਹੋ ਤੁਸੀਂ ਬਹਾਦਰ ਸ਼ਾਹ ਜ਼ਫਰ ਵੀ ਕੁਛ ਨਹੀਂ ਜੀ ਸਾਡੇ ਅੱਗੇ ਸੀ ਬਹਾਦਰ ਪਤਾ ਹੈ ਨਾ ਉਹਦਾ ਹਾਲ ਕੀ ਹੋਇਆ ਸੀ ਮੈਂ ਆਪਣੇ ਘਰ ਦਾ ਦੁੱਧ ਪੀਣਾ ਮੱਖਣ ਖਾਣਾ ਦਹੀਂ ਖਾਣਾ ਦੁੱਧ ਪੀਣਾ ਬਸ ਹੁਣ ਤੁਸੀਂ ਉਹ ਨਾ ਮਗਰ ਆ ਜਾਣਾ ਮੈਂ ਸਮਝਿਆ ਤੁਸੀਂ ਮਜ਼ਾਕ ਕਰਦੇ ਹੋ ਪਰ ਮੈਂ ਤੁਹਾਨੂੰ ਚੰਗਾ ਮਜ਼ਾਕ ਕਰਦਾ ਮਿੱਠੂ ਗਾਜ਼ੀਆਬਾਦ ਦੀ ਤੇ ਤੁਸੀਂ ਦੇਖ ਰਹੇ ਹੋ ਮਿੱਠੂ ਕੇ ਮਹਿਮਾਨ ਤੇ ਅੱਜ ਸਾਡੇ ਮਹਿਮਾਨ ਨੇ ਪਾਕਿਸਤਾਨ ਸਿਆਸਤ ਦਾ ਬਹੁਤ ਵੱਡਾ ਨਾਂ ਸ਼ੇਖ ਰੋਹੀਲ ਅਸਗਰ ਸਾਹਿਬ ਬੜੀ ਮੁਸ਼ਕਲ ਉਹਨਾਂ ਦਾ ਟਾਈਮ ਲਿਆ ਟਾਈਮ ਵੀ ਕੀ ਲਿਆ ਜੀ ਇੱਕ ਫੋਨ ਕੀਤਾ ਉਹਨਾਂ ਨੂੰ ਇੰਜ ਫੋਨ ਗਿਆ ਹੈ ਮੈਂ ਦੱਸਿਆ ਹੀ ਹੈ ਮਿੱਠੂ ਗਾਜ਼ੀਆਬਾਦ ਦੀ ਬੋਲ ਰਿਹਾ ਤੇ ਕੁਰਸੀ ਤੋਂ ਉੱਠ ਕੇ ਖਲੋ ਗਏ ਨੇ ਕਹਿੰਦੇ ਮਿੱਠੂ ਸਾਹਿਬ ਤੁਸੀਂ ਆਓ ਜਿੰਨੇ ਮਰਜ਼ੀ ਇੰਟਰਵਿਊ ਕਰੋ ਗੱਲ ਹੀ ਕੋਈ ਨਹੀਂ ਤੇ ਆਓ ਮੈਂ ਕਹਿੰਦਾ ਅੱਜ ਉਹਨਾਂ ਨਾਲ ਗੱਪਸ਼ਪ ਕਰੀਏ ਆਓ ਮੇਰੇ ਨਾਲ ਲਓ ਜੀ ਪਹੁੰਚ ਤੇ ਗਏ ਹਾਂ ਹੁਣ ਕੋਈ ਬੰਦਾ ਮਿਲ ਜਾਏ ਤੇ ਉਹਨੂੰ ਪੁੱਛਦੇ ਹਾਂ ਸ਼ੇਖ ਸਾਹਿਬ ਕਿੱਥੇ ਬੈਠੇ ਨੇ ਮੈਂ ਐਕਸਕਿਊਜ਼ ਮੀ ਭਾਈ ਬਾਤ ਸੁਣੀਏ ਅਸਲਾਮ ਵਾਲੇਕਮ ਵਾਲੇਕਮ ਅਸਲਾਮ ਕੀ ਹਾਲ ਹੈ ਅੱਲਾ ਕਾ ਸ਼ੁਕਰ ਤੁਸੀਂ ਅੰਦਰ ਕਿਵੇਂ ਆਇਓ ਹੈ ਦੱਸੋ ਪਹਿਲੇ ਹਾਂਜੀ ਅੰਦਰ ਕਿਵੇਂ ਆਇਓ ਅੰਦਰ ਮੈਂ ਇਸ ਤਰ੍ਹਾਂ ਜੀ ਕਿਉਂ ਤੁਰ ਕੇ ਆਇਆ ਕਦਮਾਂ ਤੇ ਕਿੰਨੇ ਵੜ ਗਏ ਤੁਹਾਨੂੰ ਸ਼ੇਖ ਰੋਹੀਲ ਅਸਗਰ ਸਾਹਿਬ ਦਾ ਡੇਰਾ ਹੈ ਹੀ ਹੈ ਦਫ਼ਤਰ ਤੇ ਹੈ ਹੀ ਹੈ ਲੇਕਿਨ ਤੁਸੀਂ ਅੰਦਰ ਕਿਵੇਂ ਆ ਗਏ ਭਾਈ ਇੱਕ ਵਾਰੀ ਤੁਸੀਂ ਜਾ ਕੇ ਉਹਨਾਂ ਨੂੰ ਦੱਸਣਾ ਕਿ ਮਿੱਠੂ ਗਾਜ਼ੀਆਬਾਦੀ ਆਇਆ ਅੱਛਾ ਤੁਸੀਂ ਉਹ ਮਿੱਠੂ ਗਾਜ਼ੀਆਬਾਦੀ ਉਹਨਾਂ ਕੋਲ ਜਿਵੇਂ ਧੱਕੇ ਮਾਰ ਕੇ ਬਾਹਰ ਕੱਢਣਾ ਚਲੋ ਬਾਹਰ ਚਲੋ ਸ਼ਾਬਾਸ਼ ਤੁਹਾਡੀ ਮਿਹਰਬਾਨੀ ਹੈ ਭਾਈ ਜ਼ਿਸ਼ਾਨ ਨਾਮ ਦੱਸਿਆ ਜੀ ਜੀ ਮੇਰਾ ਨਾਮ ਜ਼ਿਸ਼ਾਨ ਭਾਈ ਇੱਕ ਵਾਰੀ ਉਹਨਾਂ ਨੂੰ ਦੱਸੋ ਸਾਡੇ ਹਲਕੇ ਦੇ ਲੀਡਰ ਨੇ ਅਸੀਂ ਵੋਟਰ ਹਾਂ ਉਹਨਾਂ ਦੇ ਗਾਜ਼ੀਆਬਾਦ ਤੋਂ ਤੁਸੀਂ ਟਾਈਮ ਲਿਆ ਸੀ ਹਾਂਜੀ ਟਾਈਮ ਲਿਆ ਜੀ ਮੈਂ ਫੋਨ ਕੀਤਾ ਤੇ ਕੁਰਸੀ ਤੋਂ ਉੱਠ ਕੇ ਖਲੋ ਗਏ ਪੁੱਛ ਕੇ ਆਣਾ ਮੈਂ ਦੱਸਦਾ ਫਿਰ ਤੇ ਦਫ਼ਤਰ ਬਹਿ ਜਾਈਏ ਬੈਠੋ ਬੈਠੋ ਮੈਂ ਪੁੱਛ ਕੇ ਆਣਾ ਦੱਸਦਾ ਦੇਖਿਆ ਤੁਸੀਂ ਨਾਜ਼ਰੀਨ ਮਿੱਠੂ ਦਾ ਪ੍ਰੋਟੋਕੋਲ ਹੈ ਵੀ ਡਰ ਗਏ ਨੇ ਆਓ ਦਫ਼ਤਰ ਬਹਿਨੇ ਆ ਆਜੋ ਆਜੋ ਅਸਲਾਮ ਵਾਲੇਕਮ ਸ਼ੇਖ ਸਾਹਿਬ ਵਾਲੇਕਮ ਅਸਲਾਮ ਜਨਾਬ ਹੋਰ ਸੁਣਾਓ ਕੀ ਹਾਲ ਹੈ ਕਿਦਾ ਤੁਹਾਡਾ ਸਰ ਮੇਰਾ ਤਬੀਅਤ ਬਿਹਤਰ ਹੈ ਦੇਖ ਕੇ ਫਿਰ ਵੀ ਨਾਰਾ ਕੋ ਨਹੀਂ ਹੋਇਆ ਕਿ ਮੇਰਾ ਕੀ ਹਾਲ ਹੈ ਨਹੀਂ ਮਾਸ਼ਾ ਅੱਲਾ ਤੁਸੀਂ ਤੇ ਇਸ ਟਾਈਮ ਵਾਕਈ ਇੱਕ ਪੰਜਾਬ ਦਾ ਸਿਹਰਾ ਬਣੇ ਹੋ ਸਭ ਤੋਂ ਜੀ ਜੀ ਖੂਬਸੂਰਤ ਆਦਮੀ ਹੋ ਨਹੀਂ ਅਸੀਂ ਕਹਿੰਦੇ ਵੀ ਮੇਰੀ ਜਗ੍ਹਾ ਬੈਠੇ ਤਾਂ ਕਹੀ ਜਾ ਰਹੇ ਹੋ ਨਹੀਂ ਨਹੀਂ ਤੁਹਾਡੀ ਜਗ੍ਹਾ ਤੇ ਨਹੀਂ ਤੁਹਾਡੇ ਕੋਲੋਂ ਡਰ ਨਹੀਂ ਲੱਗਦਾ ਨਾ ਸਾਨੂੰ ਲੱਗਦਾ ਨਾ ਤੁਹਾਡੇ ਵੋਟਰਾਂ ਨੂੰ ਨਹੀਂ ਨਹੀਂ ਕਿਉਂ ਲੱਗੇਗਾ ਬਾਈ ਮੈਂ ਕੁਝ ਇੰਨਾ ਨਹੀਂ ਨਹੀਂ ਸਾਰਿਆਂ ਨੂੰ ਤਾਂ ਪਤਾ ਤੁਸੀਂ ਹਰ ਦਿਲ ਅਜ਼ੀਜ਼ ਹੋ ਪਿਆਰ ਕਰਦੇ ਹੋ ਲੋਕਾਂ ਦੇ ਨਾਲ ਮੈਂ ਭੈੜੀ ਸ਼ਕਲ ਹੈ ਮੇਰੀ ਮੇਰਾ ਮਤਲਬ ਮੈਂ ਕੋਈ ਗਲਤ ਗੱਲ ਕਰਨਾ ਪਿਆ ਨਹੀਂ ਸ਼ਕਲ ਤੇ ਤੁਹਾਡੀ ਐਡੀ ਸੋਹਣੀ ਹੈ ਜੇ ਮੈਂ ਕੁੜੀ ਹੁੰਦਾ ਤੇ ਮੈਂ ਫਸ ਜਾਣਾ ਸੀ ਤੁਹਾਡੇ ਨਾਲ ਇਹੀ ਗੱਲ ਬਹਿ ਗਈ ਨਹੀਂ ਨਹੀਂ ਵਾਕਈ ਸ਼ੁਕਰ ਹੈ ਮੈਂ ਕੁੜੀ ਨਹੀਂ ਨਾ ਨਾ ਮੇਰੇ ਇਹੀ ਨਾ ਬਸ ਤੁਸੀਂ ਇਕੱਲੇ ਹੀ ਕਰਦੇ ਹੋ ਕੰਮ ਨਹੀਂ ਮੈਂ ਇਕੱਲਾ ਹੀ ਕਰਨਾ ਹੋਰ ਸਾਰੀ ਫੈਮਿਲੀ ਨੂੰ ਕਰਾਈ ਜਾਵਾਂ ਨਾਲ ਸ਼ੋਅ ਕੇਕ ਸਾਹਿਬ ਇੱਥੇ ਪਤਾ ਲੱਗੇ ਤੁਹਾਡੀ ਭਾਬੀ ਬੈਠੀ ਨਾਲ ਤੁਹਾਡੇ ਭਤੀਜੀ ਭਤੀਜੇ ਬੈਠੇ ਉਹਨਾਂ ਨਾਲ ਸ਼ੋਅ ਕਰਾਂ ਨਹੀਂ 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 ਕੀ ਕਰਦੇ ਹੋ ਅੱਛਾ ਤੁਸੀਂ ਇਹ ਦੱਸੋ ਮਿੱਠੂ ਗਾਜ਼ੀਆਬਾਦੀ ਤੁਹਾਡਾ ਹਲਕਾ ਵੀ ਹੈ ਗਾਜ਼ੀਆਬਾਦੀ ਤੁਹਾਡੇ ਘਰ ਮਿੱਠੂ ਚੱਲ ਕੇ ਆਇਆ ਕੈਸਾ ਲੱਗਾ ਤੁਹਾਨੂੰ ਲੋਕਾਂ ਨੂੰ ਕੀ ਦੱਸੋਗੇ ਕਿ ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ ਚੱਲ ਕੇ ਆਇਆ ਚੱਲ ਕੇ ਹੀ ਆਇਆ ਗੱਡੀ ਆਇਆ ਤੁਸੀਂ ਕਿਉਂ ਝੂਠ ਬੋਲਦੇ ਅੱਜ ਕੱਲ੍ਹ ਉਬਰ ਕਰੀਮ ਦਾ ਦੌਰ ਹੈ ਸਾਡੇ ਵਰਗਿਆਂ ਦੀ ਵੀ ਇੱਜ਼ਤ ਬਣ ਗਈ ਗੱਡੀ ਜਾ ਚੱਲ ਕੇ ਕਿਉਂ ਆਏ ਹੋ ਯਾਰ ਗੱਡੀ ਤੇ ਚੱਲ ਕੇ ਹੀ ਆਈ ਹੈ ਨਾ ਗੱਡੀ ਇੰਜਨ ਜ ਆਈ ਹੈ ਸ਼ੇਖ ਸਾਹਿਬ ਤੁਹਾਡੇ ਵੱਲ ਨਹੀਂ ਚੱਲ ਕੇ ਨਹੀਂ ਆਈ ਆਪਣੇ ਟਾਇਰਾਂ ਤੇ ਆਈ ਮੇਰਾ ਖਿਆਲ ਹੈ ਅੱਜ ਸਿਆਸਤ ਸਾਰੀ ਪੁੱਠੀ ਹੋ ਜਾਣੀ ਹੈ ਤੇ ਮੇਰੇ ਤੇ ਹੋ ਜਾਣੀ ਅੱਛਾ ਸ਼ੇਖ ਸਾਹਿਬ ਈਦ ਕੈਸੀ ਗੁਜ਼ਰੀ ਜੇ ਮਾਸ਼ਾਅੱਲ ਠੀਕ ਬਸ ਕੁਰਬਾਨੀ ਕੀਤੀ ਸੀ ਆਪਣੀ ਕਿ ਮਤਲਬ ਨਹੀਂ ਆਪਣੀ ਤੇ ਹਾਲਾਤ ਦੀ ਹੁੰਦੀ ਹੈ ਨਾ ਉਹ ਬੰਦਾ ਕਰ ਹੀ ਲੈਂਦਾ ਉਹ ਵੀ ਹੈ ਕਿਹੜਾ ਜਾਨਵਰ ਕੀਤਾ ਸੀ ਬੱਕਰੇ ਵੀ ਅੱਛਾ ਜੀ ਦੁੱਬਾ ਵੀ ਵਾਹ ਵਛੜੇ ਵੀ ਆਏ ਹਾਏ ਹਾਏ ਦੁੰਬੇ ਦੀ ਕੜਾਈ ਉਹਦੀ ਚਰਬੀ 'ਚ ਬਣੀ ਹੋਵੇ ਇੱਕ ਆਪਣੀ ਲੱਜ਼ਤ ਹੈ ਵੈਸੇ ਚੇਕ ਦਾ ਹਾਂ ਯਾਰ ਅਸੀਂ ਗੱਲ ਠੀਕ ਖਾਧੀ ਜੇ ਕਦੀ ਜੇ ਲੋਕ ਖਾ ਖੋ ਜਾਂਦੇ ਨੇ ਨਹੀਂ ਕਿਸੇ ਕੋਲ ਖਾ ਲਈ ਆ ਜਾਂਦਾ ਨਾ ਫਿਰ ਕਾਹਦੀ ਫਿਰ ਸਿਆਸਤ ਕਰਨੀ ਹੈ ਅੱਛਾ ਯਾਨੀ ਤੁਹਾਨੂੰ ਕੋਈ ਖਵਾਉਂਦਾ ਆ ਜਾਂਦਾ ਯਾਰ ਤੇ ਤੁਸੀਂ ਸਿਆਸਤਦਾਨ ਹੋ ਜਾਂ ਥੀਏਟਰ ਦੀ ਐਕਟਰੈਸ ਹੋ ਤੁਹਾਨੂੰ ਵੀ ਕੋਈ ਖਵਾਉਂਦਾ ਆ ਕੇ ਬਈ ਇਹ ਗੱਲ ਜ਼ਰੂਰੀ ਹੈ ਐਕਟਰੈਸ ਹੋ ਐਕਟਰ ਵੀ ਕਹਿ ਸਕਦੇ ਹੋ ਨਹੀਂ ਕੁੜੀਆਂ ਨੂੰ ਜ਼ਰਾ ਲੋਕੀ ਜ਼ਿਆਦਾ ਖਵਾਉਂਦੇ ਤੁਹਾਡਾ ਥੀਏਟਰ ਨਾਲ ਲਗਾਓ ਹੈਗਾ ਮੈਂ ਬੜਾ ਦੇਖਣਾ ਸੀ ਯਾਰ ਤੇ ਹੁਣ ਯਾਰ ਹੁਣ ਉਹ ਮਜ਼ਾ ਬੜਾ ਲੱਚਰ ਜਿਹਾ ਹੋ ਗਿਆ ਗੱਲ ਤੁਹਾਡੀ ਵੀ ਸਹੀ ਹੈ ਹੁਣ ਫੈਮਿਲੀ ਵਾਲਾ ਮਾਹੌਲ ਰਿਹਾ ਨਹੀਂ ਦੇਖੋ ਦੇਖੋ ਮੈਂ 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 ਇਸ ਗੱਲ ਦੇ ਖਿਲਾਫ਼ ਨਹੀਂ ਮਜ਼ਾ ਇੱਕ ਹੱਦ ਤੱਕ ਕਰਵੇ ਨਾ ਜਿਹਦਾ ਤੁਸੀਂ ਅੰਦਰੋਂ ਖੁਸ਼ੀ ਮਹਿਸੂਸ ਕਰੋ ਵਾਹ ਅਲੱਗ ਮੇਰਾ ਖਿਆਲ ਹੈ ਮੈਂ ਗੱਲ ਦੱਸਾਂ ਤੁਹਾਨੂੰ ਹਾਂਜੀ ਕਿਸੇ ਨੂੰ ਹਸਾਉਣਾ
ਇਹ ਬਹੁਤ ਵੱਡੀ ਗੱਲ ਹੈ। ਇਬਾਦਤ ਹੈ ਜੀ, ਇਬਾਦਤ ਵੀ ਹੈ, ਬੜੀ ਵੱਡੀ ਗੱਲ ਹੈ। ਸਾਡੇ ਅੰਦਰ ਕੀ ਭਾਬੜ ਬਣਦੇ ਹੁੰਦੇ ਨੇ, ਹਾਏ ਹਾਏ ਕੀ ਅੰਦਰ ਹੁੰਦਾ ਪਿਆ, ਉਹਦੇ ਬਾਵਜੂਦ ਤੁਸੀਂ ਲੋਕਾਂ ਨੂੰ ਹਸਾਉਂਦੇ ਹੋ, ਲੋਕਾਂ ਦੇ ਦੁੱਖਾਂ ਨੂੰ ਥੋੜ੍ਹੀ ਦੇਰ ਵਾਸਤੇ ਖਤਮ ਕਰਦੇ ਹੋ, ਅਤੇ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਵਾਕਈ। ਲੇਕਿਨ ਯਾਰ ਹੁਣ ਉਹ ਪਤਾ ਕੀ ਹੈ, ਜੂ ਮੈਨੀ ਅੱਗੇ ਤਾਂ ਜੂ ਮੈਨੀ ਵੀ ਹੁੰਦੀ ਹੈ ਨਾ, ਪਹਿਲੇ ਜੂ ਮੈਨੀ ਸ਼ੁਰੂ ਹੋਇਆ, ਹੁਣ ਤਾਂ ਬਿਲਕੁਲ ਓਪਨ ਓਪਨ ਹੋ ਗਿਆ। ਅਤੇ ਤੁਸੀਂ ਤਾਂ ਹਕੂਮਤ 'ਚ ਵੀ ਹੋ, ਯਾਨੀ ਤੁਹਾਡੀਆਂ ਹਕੂਮਤਾਂ ਰਹੀਆਂ ਵੀ ਨੇ, ਹੁਣ ਵੀ ਮਾਸ਼ਾ ਅੱਲਾਹ ਤੁਸੀਂ MNA ਹੋ, ਅਤੇ ਤੁਸੀਂ ਨਹੀਂ ਸੋਚਦੇ ਥੀਏਟਰ ਬਿਹਤਰ ਹੋਣਾ ਚਾਹੀਦਾ, ਥੀਏਟਰ ਦੀ ਬਿਹਤਰੀ ਵਾਸਤੇ ਕੁਝ ਕਰਨਾ ਚਾਹੀਦਾ? ਯਾਰ ਉਹ ਹੋ ਨਹੀਂ ਸਕਦਾ, ਫਰਸਟ੍ਰੇਸ਼ਨ ਇਤਨੀ ਮਿੱਠੂ। ਮੈਂ ਦੱਸਿਆ ਨਾ, ਮੈਂ ਆਪਣੀ ਰਾਏ ਮੁਸੱਲਤ ਨਹੀਂ ਕਰਦਾ, ਰਾਏ ਦੇਣਾ ਮੁਸੱਲਤ ਨਹੀਂ ਕਰਦਾ, ਹਰ ਕਿਸੇ ਦਾ ਆਪਣਾ ਹੱਕ ਹੈ, ਹਰ ਕਿਸੇ ਦੀ ਆਪਣੀ ਚੁਆਇਸ ਹੈ। ਮੈਂ ਇਸ ਬਾਵਜੂਦ ਦੋ ਚਾਰ ਦਿਨ ਗਿਆ ਦੇਖਿਆ ਜਾ ਕੇ, ਅਤੇ ਲੇਕਿਨ ਫਿਰ ਉਹਦੇ 'ਚ ਇਹ ਕਿ ਤੁਸੀਂ ਜ਼ਿਆਦਾ ਖੁੱਲ੍ਹ ਕੇ ਹੱਸ ਨਹੀਂ ਸਕਦੇ, ਜ਼ਾਹਿਰ ਹੈ। ਅੱਛਾ, ਇੱਕ ਹੋਰ ਚੀਜ਼ ਜਿਹੜੀ ਮੈਂ ਤੁਹਾਡੀ ਵਿਰਾਸਤ ਨਾਲ, ਕਿਉਂਕਿ ਤੁਹਾਡਾ ਵੀ ਬਹੁਤ ਸਾਰਾ ਤਲਕ ਹੈ ਇਸ ਸ਼ੋਭੇ ਨਾਲ। ਹਾਂਜੀ ਹਾਂਜੀ। ਇੱਕ ਹੋਰ ਬੜਾ ਸਿਆਪਾ ਪੈ ਗਿਆ ਹੈ ਜੀ, ਮੇਰੇ ਨਾਲ ਦਾ ਬੁੱਢਾ ਬੰਦਾ ਬੈਠਾ ਹੋਏਗਾ, ਅਤੇ ਉਹਨੂੰ ਦੇਖ ਕੇ ਉਹਦੇ ਵੱਲ ਇਸ਼ਾਰਾ ਕਰਕੇ ਉਹਨੂੰ ਆਪਣੀ ਮਜ਼ਾ ਦਾ ਨਿਸ਼ਾਨਾ ਬਣਾਇਆ ਗਿਆ, ਔਰ ਐਸਾ ਮਜ਼ਾ ਜਿਹਦੇ ਨਾਲ ਮੇਰਾ ਖਿਆਲ ਹੈ ਅਗਰ ਉਹਦੀ ਜ਼ਤੀ ਬਰਾਬਰ ਵੀ ਕੋਈ ਹੋਏ ਨਾ ਖਿਆਲ, ਤਾਂ ਦੁਬਾਰਾ ਕਦੀ ਡਰਾਮਾ ਨਾ ਦੇਖੇਗਾ। ਬਿਲਕੁਲ ਸਹੀ ਕਹਿ ਰਹੇ ਹੋ। ਦੇਖੋ ਸ਼ੇਖ ਸਾਹਿਬ ਨੇ ਕਿੱਡਾ ਅੱਛਾ ਪੈਗਾਮ ਦਿੱਤਾ, ਖਸੂਸਨ ਥੀਏਟਰ ਦੇ ਆਰਟਿਸਟਾਂ ਨੂੰ, ਕਿ ਤੁਹਾਡਾ ਹੱਕ ਬਣਦਾ ਡਰਾਇੰਗ ਰੂਮ ਦਾ ਅਗਰ ਸੈੱਟ ਹੈ, ਤਾਂ ਡਰਾਇੰਗ ਰੂਮ ਦਾ ਮਤਲਬ ਹੈ ਕਿ ਸਾਹਮਣੇ ਪਬਲਿਕ ਵਾਲੀ ਦੀਵਾਰ ਤਾਂ ਹੈ ਹੀ ਨਹੀਂ, ਤੁਸੀਂ ਲੋਕਾਂ ਨੂੰ ਸਮਝਣਾ ਨਹੀਂ ਹੈਗੇ। ਦੇਖੋ ਕਿੱਡੀ ਬਾਰੀਕ ਗੱਲ ਹੈ, ਤੁਸੀਂ ਉਹਨਾਂ ਨੂੰ ਇਨਵੋਲਵ ਕਰਦੇ ਹੋ, ਡਰਾਮਾ ਖਰਾਬ ਕਰਦੇ ਹੋ, ਇੱਜ਼ਤਦਾਰ ਬੰਦੇ ਜਿਹੜੇ ਨੇ ਉਹ ਡਰਾਮਾ ਵੇਖਣਾ ਛੱਡ ਗਏ ਨੇ। ਅੱਛਾ ਸ਼ੇਖ ਸਾਹਿਬ, ਤੁਸੀਂ ਮਾਸ਼ਾਅੱਲਾ ਐਡਾ ਸੋਹਣਾ ਇਹ ਆਪਣਾ ਦਫ਼ਤਰ ਬਣਾਇਆ ਹੈ, ਇਹ ਦੇਖੋ ਵਿੱਚ ਕਿੱਡੇ ਕਿੱਡੇ ਖੂਬਸੂਰਤ ਪਰਿੰਦੇ ਫਿਰ ਰਹੇ ਨੇ, ਅਤੇ ਮੈਨੂੰ ਬੜਾ ਹੈਰਾਨੀ ਵਾਲੀ ਗੱਲ ਲੱਗ ਰਹੀ ਹੈ ਕਿ ਇੰਨੇ ਅੱਛੇ ਹਾਲਾਤ ਹੋਣ ਦੇ ਬਾਵਜੂਦ ਤੁਸੀਂ ਦੇਸੀ ਆਂਡੇ ਵੇਚਦੇ ਹੋ, ਕੀ ਵਜ੍ਹਾ ਹੈ? ਯਾਰ ਹਾਲਾਤ ਬੜੇ ਭੈੜੇ ਨੇ। ਅੱਛਾ, ਫਿਰ ਨਾਲ ਤੁਹਾਡੇ ਨਾਲ ਲੋਕ ਵੀ ਆ ਜਾਂਦੇ, ਮੁਕਤਬਰ ਵੀ ਵਿੱਚ ਆ ਜਾਂਦੇ ਨਾ, ਸਾਡੇ ਨਾਲ ਤਾਂ ਮੁਕਤਬਰ ਕਿੱਥੋਂ? ਆਹੋ ਤਾਂ ਯਾਰ, ਫਿਰ ਹੁਣ ਰਹਿਣਾ ਵੀ ਗਾਜ਼ੀਆਬਾਦ ਦੀ ਤਾਂ ਗੱਲਾਂ ਕਰਨੀਆਂ ਤੁਸੀਂ, ਮਤਲਬ ਡਿਪੈਂਡ ਕਰ ਫਿਰ ਅਸੀਂ ਗਾਜ਼ੀਆਬਾਦ ਨੂੰ ਵੀ ਜੀ ਐਚ ਕਹਿ ਲੈ ਜਾਂਦੇ ਆਗੇ ਆ ਕਿ ਜੇ ਜੀ ਆ ਮੁਰਗੀ ਇਹਨਾਂ ਅਸਤੇ ਸੀ ਅੰਡੇ ਦੇ ਦੇਣਾ, ਉਹ ਤੇ ਭਤੀਜਾ ਮੈਂ ਨਹੀਂ ਦਿੰਦਾ ਮੁਰਗੀਆਂ ਦੇ ਦਿੰਦਾ, ਭਤੀਜੇ ਤੁਹਾਡੇ ਨੇ ਖਾਣੇ ਸੀ ਸ਼ੌਕ ਨਾਲ ਖਾਂਦਾ ਤਾਂ ਮੰਗ ਲੈ ਨਾ, ਭਤੀਜੇ ਦਾ ਵੈਸੇ ਤੁਸੀਂ ਘਰ ਵਾਸਤੇ ਲਿਆ ਲੈਣੇ। ਉਂਝ ਤੇ ਤੁਹਾਡਾ ਲੀਡਰ ਜਿਹੜਾ ਹੈ, ਸਾਡੇ ਵੀ ਲੀਡਰ ਨੇ ਜਨਾਬ ਸ਼ਬਾਜ਼ ਸ਼ਰੀਫ ਸਾਹਿਬ, ਉਹ ਵੀ ਕਹਿੰਦੇ ਨੇ ਮੈਂ ਗਾਵਾਂ ਮੱਝਾਂ ਦਾ ਦੁੱਧ ਵੇਚ ਕੇ ਗੁਜ਼ਾਰਾ ਕਰ ਰਿਹਾ, ਇਹਦੇ 'ਚ ਕਿੰਨੀ ਕੁ ਸਦਾਕਤ ਹੈ? ਕਿਹੜੀ ਗਾਵਾਂ ਮੱਝਾਂ ਨੇ, ਮੈਂ ਨਹੀਂ, ਮੈਂ ਆਪਣੇ ਵਾਸਤੇ, ਅੱਛਾ ਮੈਂ ਰੱਖੀ ਹਾਂ ਜੇ। ਅੱਛਾ, ਹਾਂ ਹਾਂ, ਚੁਆਵਾਂ ਦੁੱਧ ਪੀਂਦੇ ਹੋ? ਮੈਂ ਆਪਣੇ ਘਰ ਦਾ ਦੁੱਧ ਪੀਣਾ, ਮੱਖਣ ਖਾਣਾ, ਦਹੀਂ ਖਾਣਾ, ਦੁੱਧ ਪੀਣਾ, ਬਸ ਹੁਣ ਤੁਸੀਂ ਉਹ ਨਾ ਮਗਰ ਆ ਜਾਣਾ। ਨਹੀਂ ਨਹੀਂ, ਮੈਂ ਲੱਸੀ ਆ ਜਾਣਾ, ਇਹ ਵੀ ਬੜਾ ਖੂਬਸੂਰਤ ਇੱਕ ਮਿਜ਼ਾਜ ਤੁਸੀਂ ਬਣਾਇਆ। ਲੱਸੀ ਲੈਣੀ ਜੇ? ਲੱਸੀ, ਹਾਂਜੀ। ਅੱਛਾ ਚਲੋ, ਬਸ ਠੀਕ ਹੈ। ਕਿਹੜੀ ਹੈ, ਵਾਲ ਧੋਣ ਵਾਲੀ ਜਾਂ ਕੜੀ ਬਣਾਉਣ ਵਾਲੀ? ਸਾਰੇ ਕੰਮ ਆ ਜਾਂਦੀ ਯਾਰ, ਪੀਣ ਦੇ ਵੀ ਕੰਮ ਆ ਜਾਂਦੀ ਹੈ, ਵਾਲ ਧੋਣ ਦੇ ਕੰਮ ਆ ਜਾਂਦੀ ਹੈ, ਕੜੀ ਬਣਾਉਣ ਦੇ ਵੀ ਕੰਮ ਆ ਜਾਂਦੀ ਹੈ। ਤੇ ਕਿੰਨੀ ਕੁ ਹੈ ਫਿਰ? ਮੈਂ ਉਸ ਹਿਸਾਬ ਨਾਲ ਅਰੇਂਜਮੈਂਟ ਕਰਾਂ, ਦੱਸਣਾ ਨਾ ਪਹਿਲੇ ਇੱਕ ਦਿਨ ਪਹਿਲੇ ਕਿ ਐਡੀ ਫਾਲਤੂ ਕਿ ਮੈਂ ਤੁਹਾਨੂੰ ਤੁਹਾਨੂੰ ਫੜਾ ਦਿਆਂ। ਦੇਖੋ ਨਾਲੇ ਆਫਰ ਕਰ ਰਹੇ ਨੇ, ਨਾਲੇ ਘਾਹ ਵੀ ਨਹੀਂ ਪਾ ਰਹੇ। ਅੱਛਾ ਚਲੋ ਕੋਈ ਨਹੀਂ, ਕਿਸੇ ਦਿਨ ਲੱਸੀ ਲੈਣ ਵੀ ਆ ਹੀ ਜਾਵਾਂਗੇ। ਜੀ ਬੜੇ ਮੈਨੂੰ ਪੈਸੇ ਬੜਾ ਦਿੰਦੇ ਨੇ, ਮੈਂ ਤੁਹਾਨੂੰ ਕਹਾਂ ਜੀ ਹੁਣੇ ਲੈ ਲਓ ਜਾ। ਦੇਖੋ ਜੀ, ਵਾਕਈ ਸ਼ੇਖਾਂ ਦੀ ਗੱਲ ਕਰ ਰਹੇ ਜੇ, ਪੁਰਾਣੇ ਕੋਲੋਂ ਪੈਸੇ ਮੰਗਦੇ। ਫਿਰ ਮੈਂ ਸ਼ੇਖ ਨਹੀਂ ਹੈਗਾ, ਅੱਛਾ ਮੈਂ ਤੁਹਾਨੂੰ ਦੱਸ ਦਿਆਂ। ਹਾਂਜੀ, ਡੋਗਰ ਤੇ ਗੁੱਜਰ ਹੀ ਪਾਉਂਦੇ ਨੇ? ਸਾਡੀ ਗਲਤੀ ਨੀ, ਸੁਲਤਾਨ ਰਾਈ ਨੇ ਇਹ ਚੀਜ਼ ਤੁਹਾਨੂੰ ਗਲਤ ਫਹਿਮੀ ਹੈ। ਦੇਖੋ ਮੇਰੀ ਗੱਲ, ਮੈਨੂੰ ਇੱਕ ਦੋਸਤ ਨੇ ਬੜਾ ਕਿਹਾ, ਹੁਣ ਮੈਂ ਥੋੜੀ ਸੰਜੀਦਾ ਗੱਲ ਕਰਾਂ ਇਸ ਲਿਬਾਸ ਦੇ ਉੱਤੇ। ਜੀ ਜੀ, ਕਦੀ ਉਮਰਾ ਕਰਨ ਗਏ ਹੋ? ਇਨਸ਼ਾਅੱਲਾ ਜ਼ਰੂਰ ਜਾਵਾਂਗੇ। ਕਹਿੰਦੇ ਨਹੀਂ, ਹੱਲੇ ਨਹੀਂ ਗਿਆ? ਨਹੀਂ ਗਿਆ, ਦੇਖਿਆ ਤਾਂ ਹੋਣਾ। ਹਾਂਜੀ ਦੇਖਿਆ। ਲੋਕਾਂ ਨੂੰ ਉਸ ਲਿਬਾਸ ਵਿੱਚ? ਜੀ ਦੇਖਿਆ ਜੀ। ਪਾਇਆ ਹੁੰਦਾ ਉੱਥੇ ਇੱਕੋ ਜਿਹਾ ਸੇਮ ਵਾਈਟ ਡਰੈਸ ਪਾਇਆ ਹੁੰਦਾ ਜੀ? ਕੀ ਪਾਇਆ ਕਿਉਂ ਹੁੰਦਾ? ਉਹਨੂੰ ਕਹਿੰਦੇ ਨੇ, ਜ਼ਰਾ ਤੁਸੀਂ ਆਪ ਦੱਸ ਦਿਓ ਤੇ ਸਿੱਧਾ ਦੱਸ ਦਿਓ। ਆਮ ਬੰਨਿਆ ਹੁੰਦਾ ਨਾ? ਹਾਂਜੀ। ਉਹਦੇ ਬੰਨਣ ਦਾ ਤਰੀਕਾ ਦੇਖਿਆ ਜੀ? ਜੀ ਤਰੀਕਾ ਹੈ ਪ੍ਰੋਪਰ, ਇੱਕ ਇੱਧਰਲੇ ਪਾਸੇ ਸੁੱਟ ਲੈਣਾ, ਇੱਕ ਪੱਲੂ ਇੱਥੋਂ ਕਰਕੇ ਲੱਗਣਾ ਜੀ, ਤੇ ਜਿਹੜੀ ਥੱਲੇ ਚਾਦਰ ਬੰਨੀ ਹੁੰਦੀ ਹੈ ਧੋਤੀ ਵਰਗੀ। ਬਿਲਕੁਲ ਸਹੀ। ਦੱਸੋ ਜਿਹੜੀ ਚੀਜ਼ 1400 ਸਾਲ ਪਹਿਲੇ ਪਾਈ ਗਈ, ਵਾਹ, ਮੈਂ ਕਿਹੜਾ ਤੂਫਾਨ ਲੈਂਦਾ, ਮੈਂ ਕਿਹੜੀ ਅਨਹੋਣੀ ਗੱਲ ਕਰ ਦਿੱਤੀ ਹੈ। ਵਾਹ ਗੱਲ। ਦੂਸਰਾ ਯਾਰ ਗੱਲ ਸੁਣੋ, ਪਿੰਡਾਂ ਦੇ ਵਿੱਚ ਇਹ ਲਿਬਾਸ ਹੁੰਦਾ ਸੀ? ਇਹੀ ਹੁੰਦਾ ਸੀ, ਗਰਮੀ ਵੀ ਹੁੰਦੀ ਸੀ ਨਾ, ਵਾਹ ਭੂ ਲੱਗਦੀ ਰਹਿੰਦੀ ਸੀ ਨਾ, ਇਹ ਜ਼ਰੂਰੀ ਵਾਹ ਲੱਗਦੀ ਰਹਿੰਦੀ ਹੈ? ਨਹੀਂ, ਜਦੋਂ ਲੱਗਦੀਆਂ ਸਾਨੀਆਂ ਨੇ ਯਾਰ, ਹੋਰ ਕੀ ਸਾਨੀ ਹੈ? ਸਾਨੀ ਰਾਤ ਨੂੰ ਠੰਡ ਲੱਗੇ ਉੱਤੇ ਲੈ ਲਓ। ਅੱਛਾ, ਗਿੱਟੇ ਭਾਵੇਂ ਠਰਦੇ ਰਹਿਣ। ਗਿੱਟੇ ਕਿਉਂ ਠਹਿਰ, ਸੋਕੀ ਹੁੰਦੀ ਯਾਰ ਇਹ? ਹਾਂ ਚਾਦਰ, ਇਹ ਨਹੀਂ ਭਾਜੀ, ਇਹ ਪੂਰੀ ਚਾਦਰ ਹੁੰਦੀ ਹੈ।
ਵੈਰੀ ਗੁੱਡ। ਤੇ ਤੁਹਾਡੇ ਜਿਹੜੇ ਆਪਣੇ ਲੀਡਰ ਨੇ ਸ਼ਬਾਜ਼ ਸ਼ਰੀਫ ਸਾਹਿਬ, ਉਹ ਇਤਰਾਜ਼ ਉਹ ਕਰਦੇ ਨੇ ਧੋਤੀਆਂ ਤੇ, ਉਹ ਤੇ ਪਾਉਂਦੇ ਨਹੀਂ, ਉਹ ਤੇ ਇੱਕ ਸਫਾਰੀ ਜਿਹਾ ਸੂਟ ਪਾ ਲੈਂਦੇ ਨੇ ਬਸ। ਇਹਨੂੰ ਪਾਉਣ ਵਾਸਤੇ ਮੈਂ ਮਿੱਠੂ ਜੀ, ਇਹਨੂੰ ਪਾਉਣ ਵਾਸਤੇ ਦੇਖੋ ਨਾ, ਤੁਸੀਂ ਰਹਿਣ ਵਾਲੇ ਤੁਸੀਂ ਗਾਜ਼ੀਆਬਾਦ ਦੇ ਹੋ ਭਾਈ, ਤੁਸੀਂ ਪੈਂਟ ਹੋਈ ਹੈ, ਮੇਰਾ ਮਤਲਬ ਹੁਣ ਦੇਖੋ ਨਾ, ਇਹਨੂੰ ਪਾਉਣ ਵਾਸਤੇ ਬੜਾ ਹੌਸਲਾ ਚਾਹੀਦਾ ਵਾਕਈ। ਅਸੀਂ ਪਤਾ ਕੀ ਹੈ, ਅਸੀਂ ਇੱਕ ਦੂਜੇ ਨੂੰ ਇੰਪ੍ਰੈਸ ਕਰਨ ਦੇ ਚੱਕਰ ਹੀ ਜਿਵੇਂ ਸਟੇਟਸ ਕੌਂਸ਼ੀਅਸ ਹੋ ਗਏ, ਇਹ ਸਾਡਾ ਲਿਬਾਸ ਤਾਂ ਨਹੀਂ ਗਾ ਨਾ। ਪੈਂਟ ਮੈਂ ਆਪ ਲਈ ਜੇ 1700 ਦੀ ਸ਼ੇਖ ਸਾਹਿਬ, ਹਲੇ ਰਸੀਦਾਂ ਪਈਆਂ ਯਾਰ ਬੇਟੇ, ਜਦੋਂ ਵਿਹਲਾ ਹੋਏਗਾ ਨਾ ਰਸੀਦ ਮੁਕਾਣੀ ਸ਼ੇਖ ਸਾਹਿਬ ਨੂੰ। ਕਿਹੜੀ ਪੈਂਟ ਦੀ? ਕਲਚਰ ਸਾਡਾ ਜ਼ਰੂਰ ਹੈ। ਅਸਲ 'ਚ ਨਾ ਮੈਂ ਗਾਜ਼ੀਆਬਾਦ ਰਹਿੰਦਾ, ਲੇਕਿਨ ਮੈਂ ਗਾਜ਼ੀਆਬਾਦ ਨੂੰ ਕਹਿੰਦਾ GHA, ਗਾਜ਼ੀਆਬਾਦ ਹਾਊਸਿੰਗ ਅਥਾਰਟੀ। ਇਸ ਵਾਸਤੇ ਮੈਂ ਜੀਨਸ ਵੀ ਪਾ ਲੈਂਦਾ ਵਾਂ ਅਤੇ ਪੈਂਟ ਕੋਟ ਵੀ ਪਾ ਲੈਂਦਾ। ਨਹੀਂ, ਤੁਸੀਂ ਇਹ ਰੱਖੇ ਨੇ ਕੱਪੜੇ ਆਪਣੀ ਗੱਡੀ 'ਚ, ਹਾਂਜੀ, ਉੱਥੋਂ ਨਿਕਲਦੇ ਹੋ ਤੁਸੀਂ ਬੜੀ ਮਾਰ ਮਾਰਦੇ ਹੋ ਉਹਦੇ ਸ਼ਲਵਾਰ ਕਮੀਜ਼ 'ਚ, ਬਾਹਰ ਨਿਕਲ ਕੇ ਕਿਤੇ ਸੜਕ 'ਤੇ ਖਿਲਾ ਕੇ ਨਾ ਨੁਕਰਦੇ, ਫਿਰ ਬਦਲਦੇ ਹੋ, ਉੱਥੇ ਨਹੀਂ ਬਦਲ ਸਕਦੇ। ਸੜਕ 'ਤੇ ਮੈਂ ਕੱਪੜੇ ਬਦਲਾ ਤਾਂ ਕਿ ਮਿੱਠੂ ਨੂੰ ਪੂਰਾ ਸ਼ਹਿਰ ਵੇਖ ਜਾਵੇ। ਕੀ ਹੋ ਗਿਆ ਤੁਹਾਨੂੰ, ਸਾਰੀ ਦੁਨੀਆ ਦੇਖੇ ਥੱਲੋਂ, ਉੱਤੋਂ ਤਾਂ ਨਾਨਾ ਵੇਖੇ, ਕੀ ਕਰਦੇ ਪਏ? ਮੈਂ ਤਾਂ ਘਰੋਂ ਹੀ ਪਾ ਕੇ ਆਉਂਦਾ ਪੈਂਟ ਸ਼ਰਟ, ਗਲੀਆਂ 'ਚ ਫਿਰਦੇ ਰਹੇ ਯਾਰ, ਕਮਾਲ ਹੱਦ ਹੋ ਗਈ ਤੇਰੇ ਕੱਪੜੇ ਪਾਉਣੇ ਤਾਂ, ਹੁਣ ਤੁਹਾਨੂੰ ਆਏ ਨੇ ਉਹ ਤੇ ਮੈਂ ਆਪ ਉੱਥੇ ਫਿਰਦਾ ਰਿਹਾ ਕਾਲਾ, ਬਟ ਹਲੇ ਤੱਕ ਸ਼ਲਵਾਰ ਕਮੀਜ਼ ਪਾਉਂਦਾ ਜੇ ਕਦੀ ਵੀ ਨਹੀਂ ਪਾਉਂਦਾ। ਅੱਛਾ, ਕੁਛ ਵੀ ਨਹੀਂ ਪਾਉਂਦਾ ਉਹ, ਕੁਛ ਵੀ ਨਹੀਂ ਪਾਉਂਦਾ ਫਿਰ ਵੀ ਕਾਲਾ ਲੱਗਦਾ ਉਹਨਾਂ ਦਾ, ਨਾ ਹੀ ਕਾਲਾ ਬਟ ਨਾ ਜੀ, ਚਿੱਟਾ ਸੂਟ ਵੀ ਪਾਇਆ ਹੋਵੇ ਤੇ ਕਾਲਾ ਬਟ ਹੀ ਹੈ, ਕਾਲਾ ਹੀ ਬਟਨ, ਉਹਨੂੰ ਕਾਲਾ ਹੀ ਕਹਿਣਾ, ਹੋਰ ਉਹਦਾ ਚਿੱਟਾ ਰੰਗ। ਅੱਛਾ ਸ਼ੇਖ ਸਾਹਿਬ, ਸਿਆਲਕੋਟ 'ਚ ਜਿਹੜੀ ਤੁਹਾਨੂੰ ਮਾਰ ਪਈ ਹੈ, ਇਲੈਕਸ਼ਨ ਹੋਇਆ ਜਿੱਥੇ ਤੁਸੀਂ ਹਾਰੇ ਹੋ, ਸੀਟ ਮਾਰ ਹੀ ਪਈ ਨਾ, PTI ਜਿੱਤ ਗਈ ਹੈ ਯਾਰ, ਇਹਦਾ ਸੀਰੀਅਸ ਨਹੀਂ ਲਈ ਜਾਂਦਾ। ਨਹੀਂ ਤੇ ਤਾਂ ਬੜੀ ਪੁਰਾਣੀ ਸੀਟ ਸੀ, ਜਿਹੜੀਆਂ 8 ਸੀਟਾਂ ਦਿੱਤੇ ਆ, ਜਿਹੜੀ ਉਹ PTI ਵਾਲੀ ਵੀ ਜਿੱਤ ਗਏ ਆ, ਉਹਨਾਂ ਦਾ ਜ਼ਿਕਰ ਹੀ ਕੋਈ ਨਹੀਂ, ਇਹ ਹਾਰ ਗਏ, ਦੂਸਰੀ ਗੱਲ ਇਹ ਮੈਂ ਜ਼ਿਆਦਾ ਇਹਦੇ ਜੋ ਸੀਰੀਅਸ ਨਹੀਂ ਗੱਲਾਂ ਕਰਨਾ ਚਾਹੁੰਦਾ, ਤੁਹਾਡਾ ਕਿਉਂਕਿ ਪ੍ਰੋਗਰਾਮ ਜਿਹੜਾ ਨਾ ਉਹ ਬੜਾ ਪਿਆਰ ਕਰਨ ਵਾਲਾ, ਪਿਆਰ ਕਰਨ, ਮੈਂ ਵੀ ਚਾਹੁੰਦਾ ਕਿ ਪਿਆਰ ਸ਼ਿਆਰ ਦੀ ਗੱਲ ਕਰ ਲਈਏ। ਤੇ ਦੇਖੋ ਹਕੂਮਤ ਹੈਗੀ ਹੈ, ਗਿੱਟਿਆਂ ਚੁੱਕ ਕੇ ਪੱਬਾਂ ਬਾਹਰ ਆਉਣਾ ਜ਼ੋਰ ਲਾਇਆ, ਜਿਹੜਾ ਪੈਸਾ ਖਰਚ ਕੀਤਾ, ਜੋ ਚਲੋ ਠੀਕ ਹੈ, ਪਰ ਉਹਨਾਂ ਨੇ ਜਿੱਤ ਲਈ ਸੀ, ਠੀਕ ਹੈ ਜਿੱਤ ਲਈ, ਫਿਰ ਕੀ ਹੋਇਆ, ਅੱਗੋਂ ਕੀ ਹੋਏਗਾ? ਕਸ਼ਮੀਰ 'ਚ ਵੈਸੇ ਜ਼ਿਆਦਾ ਹੋਈ ਤੁਹਾਡੇ ਨਾਲ, ਉੱਥੇ ਜ਼ਿਆਦਾ ਸੀਟਾਂ ਤੁਹਾਨੂੰ ਮਿਲੀਆਂ, ਸਾਰੇ ਪਾਸੇ ਜ਼ਿਆਦਾ ਹੋਈ ਹੈ। ਮਿੱਠੂ ਸਾਹਿਬ ਦੇਖੋ ਮੇਰੀ ਗੱਲ ਸੁਣੋ, ਮੈਂ ਇਸ ਵਾਰੀ ਸੀਰੀਅਸ ਨਹੀਂ ਲੈਣਾ, ਮੇਰਾ ਮਤਲਬ ਹੈ ਕਿ ਸੀਟ ਜਿੱਤਣ ਵਾਸਤੇ ਮੇਰਾ ਦਿਲ ਕਰਦਾ ਹੈ ਉਸ ਹਲਕੇ ਦੇ ਵੋਟਰਾਂ ਨੂੰ ਜਾ ਕੇ ਸਲਾਮ ਕਰਾਂ, ਉਹਨਾਂ ਦੀ ਅਜ਼ਮਤ ਜਿਉਂਦੀ ਹੈ ਨਾ, ਅਜ਼ਮਤ ਨੂੰ ਸਮਝਦੇ ਨਾ, ਅਜ਼ਮਤ, ਹਾਂਜੀ, ਇੱਕ ਤਾਂ ਖਾਲਾ ਅਜ਼ਮਤ ਹੈ ਨਾ, ਦਰਜ਼ਨ ਹੈ ਸਾਡੇ ਮੱਲੇ, ਉਹੀ ਜੇ ਅੱਜ ਕੱਲ੍ਹ। ਅੱਛਾ, ਉਹੀ ਰਹਿ ਗਈ ਹੈ, ਬਸ ਉਹੀ ਰਹਿ ਗਈ ਹੈ, ਬਾਕੀ ਤਾਂ ਕੱਲ੍ਹ ਮੁੱਕ ਗਈ ਹੈ। ਮੈਂ ਯਕੀਨ ਕਰੋ ਕਸਮ ਖਾ ਚਾਹੁੰਦਾ ਕਿ ਜਾ ਕੇ ਮੇਰਾ ਦਿਲ ਕਰਦਾ ਮੈਂ ਉਹਨਾਂ ਨੂੰ ਸਲਾਮ ਕਰਾਂ। ਵਾਹ, ਕਿਉਂ ਕਿਉਂ ਇਸ ਵਾਸਤੇ ਕਿ ਸਿਆਲਕੋਟ ਦੇ ਉਸ ਹਲਕੇ ਦੇ ਵਿੱਚ ਪੈਟਰੋਲ ਵੀ ਸਸਤਾ ਹੋ ਗਿਆ, ਬਿਲਕੁਲ, ਉੱਥੇ ਗੈਸ ਵੀ ਸਸਤੀ ਹੋ ਗਈ ਹੈ, ਉੱਥੇ ਬਿਜਲੀ ਵੀ ਸਸਤੀ ਹੋ ਗਈ ਹੈ, ਉੱਥੇ ਆਟਾ ਵੀ ਸਸਤਾ ਹੋ ਗਿਆ, ਉੱਥੇ ਜਨਾਬ ਚੀਨੀ ਵੀ ਸਸਤੀ ਹੋ ਗਈ, ਉੱਥੇ ਘਿਓ ਵੀ ਸਸਤਾ, ਦੁਨੀਆ ਦੀ ਹਰ ਚੀਜ਼ ਉੱਥੇ ਸਸਤੀ ਹੋ ਗਈ ਹੈ, ਤਾਂ ਜੋ ਵੋਟ ਪਾ ਗਏ ਨੇ। ਬਿਲਕੁਲ ਠੀਕ ਹੈ, ਲਓ ਜੀ, ਇਸ ਗੱਲ ਤੋਂ ਕਨਫਰਮ ਹੋ ਗਿਆ ਕਿ ਇਲੈਕਸ਼ਨ ਸ਼ਫਾਫ ਹੋਏ ਨੇ, ਕਿਉਂਕਿ ਲੋਕਾਂ ਨੇ ਵੋਟ ਪਾਇਆ। ਨਹੀਂ ਨਹੀਂ, ਜਦੋਂ ਚੀਜ਼ਾਂ ਸਸਤੀਆਂ ਹੋਈਆਂ ਤਾਂ ਸ਼ਫਾਫ ਇਲੈਕਸ਼ਨ ਹੀ ਹੋਏ ਨਾ ਉੱਥੇ, ਤਾਂ ਕਿ ਲੋਕਾਂ ਨੇ ਵੋਟ ਪਾਇਆ ਅਤੇ PTI ਜਿੱਤ ਗਈ। ਮੈਂ ਸੁਣਿਆ ਤੁਸੀਂ ਮਜ਼ਾਕ ਕਰਦੇ ਹੋ, ਪਰ ਮੈਂ ਤੁਹਾਨੂੰ ਚੰਗਾ ਮਜ਼ਾਕ ਕਰਦਾ। ਜ਼ਾਹਿਰ ਹੈ ਸਾਰੀ ਜ਼ਿੰਦਗੀ ਗਾਜ਼ੀਆਬਾਦ ਤੋਂ ਹੋਏ ਨੇ, ਮੇਰਾ ਹਾਲ ਕਰ ਰਿਹਾ ਯਾਰ, ਉੱਥੇ ਵੀ ਬੜੀ ਜੁਗਤ ਹੁੰਦੀ ਹੈ। ਓਏ ਹੋਏ ਹੋਏ, ਕਮਾਲ ਹੁੰਦਾ ਜੀ, ਮੈਂ ਕਹਿੰਦਾ ਪੁੱਛੋ ਕੁਛ ਦਾ। ਅੱਛਾ ਸ਼ੇਖ ਸਾਹਿਬ, ਜਿਹੜਾ ਤੁਸੀਂ ਪਿਛਲੇ ਦਿਨਾਂ 'ਚ ਅਸੈਂਬਲੀ 'ਚ ਉੱਧਰ ਇੱਕ ਲੜਾਈ ਝਗੜਾ ਹੋਇਆ ਸੀ, ਠੀਕ ਹੈ, ਉਹ 'ਤੇ ਹੱਕ ਬਣਦਾ, ਤੁਸੀਂ ਪੰਜਾਬੀ ਆਦਮੀ ਹੋ, ਕਿਧਰੇ ਘਸੁੰਨ ਮੁੱਕ ਕੇ ਚੱਲ ਹੀ ਜਾਂਦੇ ਨੇ, ਅਕਸਰ ਮਿੱਠੂ ਦੇ ਵੀ ਚੱਲ ਜਾਂਦੇ ਨੇ, ਲੇਕਿਨ ਬਾਅਦ 'ਚ ਜਿਹੜਾ ਤੁਸੀਂ ਕਿਹਾ ਕਿ ਗਾਲਾਂ ਕੱਢਣਾ ਸਾਡਾ ਕਲਚਰ ਹੈ, ਇਹ ਵਾਕਈ ਸਹੀ ਗੱਲ ਹੈ? ਉਹ ਮੈਂ ਮਿੱਠੂ ਇੱਕ ਸਾਡੇ ਦੋ ਚੀਜ਼ਾਂ ਮੈਂ ਗੱਲ ਕਰਾਂ ਨਾ, ਸਾਡਾ ਜਿਸ ਮਿਸਾਲ ਤੌਰ 'ਤੇ ਮੈਂ ਗਲਤੀ ਕਰਨਾ, ਤੁਹਾਡਾ ਫਰਜ਼ ਬਣਦਾ ਮੇਰੀ ਉਸ ਗਲਤੀ ਦੀ ਇਸਲਾਹ ਕਰੋ। ਬਿਲਕੁਲ ਠੀਕ ਹੈ। ਮੇਰੇ ਕੱਪੜੇ ਨਾ ਲਾਓ। ਬਿਲਕੁਲ ਠੀਕ, ਗੱਲ ਨਹੀਂ ਸਮਝੋ, ਬਿਲਕੁਲ ਸਹੀ। ਜੇ ਤੁਸੀਂ ਮੇਰੇ ਕੱਪੜੇ ਲਾਉਣ ਦੀ ਕੋਸ਼ਿਸ਼ ਕਰੋਗੇ ਤਾਂ ਮੈਂ ਬੜਾ ਜ਼ਿੱਦੀ ਆਦਮੀ ਹਾਂ, ਮੈਂ ਖੋ ਜਾਵਾਂਗਾ ਸਿੱਧਾ। ਬਿਲਕੁਲ ਹੋ ਜਾਵਾਂਗਾ। ਉਹ ਕੀ ਹੋਇਆ, ਮੈਂ ਆਇਆ, ਗੁੱਸਾ ਮੈਨੂੰ ਇਸ ਗੱਲ ਦਾ ਸੀ ਕਿ ਮੈਂ ਉਸ ਮਾਮਲੇ 'ਚ ਇਨਵੋਲਵ ਨਹੀਂ ਸਾਂ। ਠੀਕ ਹੈ, ਉਹ ਸਪੀਕਰ ਪਾਗਲ ਜਿਹਾ, ਪਤਾ ਨਹੀਂ ਕੀ ਹੋ, ਮੈਂ ਵਾਹਿਦ ਆਦਮੀ ਦੇਖਿਆ, ਮੈਂ ਇੰਨੇ ਸਪੀਕਰਾਂ ਦਾ ਕੰਮ ਕੀਤਾ, ਕਿਉਂਕਿ ਅਜੀਬ ਹੀ ਨਸਲ ਹੈ, ਮੇਰੀ ਤਾਂ ਸਮਝ ਤੋਂ ਬਾਹਰ ਹੈ, ਉਹ ਪਤਾ ਬਿਲਕੁਲ ਠੀਕ ਚੀਜ਼ ਕੀ ਹੈ। ਮੈਂ ਬਾਹਰ ਆਇਆ ਅਤੇ ਉਹਨੇ ਮੇਰੇ ਕੋਲ ਪੁੱਛਿਆ, ਮੈਂ ਉਸ ਵੇਲੇ ਪਤਾ ਨਹੀਂ ਕਿਹੜੇ ਫਰੇਮ ਆਫ ਮਾਈਂਡ ਵਿੱਚ ਸਾਂ, ਮੈਂ ਕਿਸ ਤਰ੍ਹਾਂ ਸਾਂ, ਉਹਨੇ ਮੈਨੂੰ ਕਿਹਾ ਜੀ ਕਿ ਗਾਲਾਂ ਜਿਹੜੀਆਂ, ਅਤੇ ਮੈਂ ਕਿਹਾ ਯਾਰ ਇਹ ਸਾਡਾ ਕਲਚਰ ਹੈ, ਹਾਲਾਂਕਿ ਉਹ ਕਲਚਰ ਦੀ ਜਗ੍ਹਾ ਕਰਕੇ ਮੈਂ ਟ੍ਰੈਡੀਸ਼ਨ ਇਸਤੇਮਾਲ ਕਰਦਾ ਉਹਦੇ ਵਿੱਚ, ਕਿਉਂਕਿ ਟ੍ਰੈਡੀਸ਼ਨ ਜਿਹੜੀਆਂ ਹੁੰਦੀਆਂ ਨਾ ਉਹ ਭੈੜੀਆਂ ਵੀ ਹੁੰਦੀਆਂ ਨੇ, ਚੰਗੀਆਂ ਵੀ ਹੁੰਦੀਆਂ ਨੇ। ਅਤੇ ਔਨ ਗਰਾਊਂਡ 'ਤੇ ਦੇਖੋ ਨਾ, ਤੁਸੀਂ ਮਿੱਠੂ ਜਿੱਥੇ ਰਹਿੰਦੇ ਹੋ ਜਾਂ ਮੈਂ ਜਿੱਥੇ ਰਹਿੰਦਾ, ਸਾਰੀ ਜ਼ਿੰਦਗੀ ਇੱਥੇ ਰਹਿੰਦੀਆਂ ਹੋ ਗਈ, ਮੈਂ ਤਾਂ ਜੰਮਪਲ ਵੀ ਉੱਥੋਂ ਦਾ, ਵੈਸੇ ਤੂੰ ਤਾਂ ਮੇਰਾ ਤਲਕ ਸਿਆਲਕੋਟ ਨਾਲ ਹੈ, ਮੇਰੇ ਵੱਡਿਆਂ ਦਾ ਜੀ,
ਵੱਲ ਮੇਰਾ ਜਿਹੜਾ ਪਿੰਡ ਜਾਂ ਮੇਰੇ ਬਜ਼ੁਰਗਾਂ ਦਾ ਜਿਹੜਾ ਉਹ ਸ਼ਾਹਪੁਰ ਜ਼ਿਲ੍ਹਾ। ਠੀਕ ਹੈ। ਅਤੇ ਮੈਂ ਇੱਥੇ ਜੰਮਪਲ ਹਾਂ, ਬੁੱਢਾ ਪਿਆਉਂਦਾ, ਮੈਂ ਇੱਥੇ ਗਲੀਆਂ ਬਾਜ਼ਾਰਾਂ 'ਚ ਇਹੀ ਚੀਜ਼ ਦੇਖ ਲਾ। ਬਿਲਕੁਲ ਸਹੀ ਹੁੰਦਾ। ਹੁਣ ਤੁਸੀਂ ਮਤਲਬ ਇਹ ਨਹੀਂ ਨਾ ਕਿ ਤੁਸੀਂ ਗੁੱਸੇ ਹੀ ਕੱਢਦੇ ਹੋ, ਨਹੀਂ ਨਹੀਂ ਪਿਆਰ ਨਾਲ ਵੀ ਕੱਢ ਦਿੰਦੇ ਹੋ ਜੀ। ਇੱਥੇ ਗੱਲ ਪਹਿਲੇ ਕੱਢਦੇ ਨੇ, ਗੱਲ ਬਾਅਦ 'ਚੋਂ ਗੱਲਬਾਤ ਹੀ ਕਰਦੇ। ਬਿਲਕੁਲ ਸਹੀ ਕਿਹਾ ਤੁਸੀਂ। ਅੱਛਾ ਸ਼ੇਖ ਸਾਹਿਬ, ਪੰਜਾਬ ਦਾ ਕਲਚਰ ਜ਼ਿੰਦਾ ਰੱਖਣ ਵਾਸਤੇ ਫਿਰ ਦੋ ਚਾਰ ਗੱਲਾਂ ਸਾਨੂੰ ਵੀ ਕੱਢੋ ਤਾਂ ਕਿ ਦਿਲ ਖੁਸ਼ ਹੋ ਜਾਵੇ। ਕਿਹੜੀਆਂ ਜਿਹੜੀਆਂ ਡਰਾਮਾ ਹੀ ਕਰਦਾ ਹੁਣ ਮੈਨੂੰ ਵੈਸੇ ਪਹੁੰਚ ਗਈ ਜੇ ਤੁਹਾਡੇ ਲਿਪਸ ਮੂਵਮੈਂਟ ਤੋਂ ਮੈਨੂੰ ਪਤਾ ਲੱਗ ਗਿਆ ਕੁਛ ਕੀਤਾ ਜੀ। ਮੈਨੂੰ ਤੁਸੀਂ ਜੀ ਕਸਮ ਚੁਕਾ ਲਓ, ਮੈਨੂੰ ਤੁਹਾਡੇ ਨਾ ਹੋਂਟਾਂ ਤੋਂ ਪਤਾ ਲੱਗ ਗਿਆ ਤੁਸੀਂ ਕੀ ਕਿਹਾ। ਤੇਰੀ ਕਹਿ ਕੇ ਤੇ ਅੱਗੋਂ ਮੈਨੂੰ ਸਮਝ ਆ ਗਿਆ। ਬਿਲਕੁਲ ਕੋਈ ਗੱਲ ਨਹੀਂ ਗਈ, ਬਾਕੀ ਤੇਰੀ ਮੈਂ ਇੱਜ਼ਤ ਕਰਨਾ। ਹਾਂ, ਤੇਰੀ ਮੈਂ ਇੱਜ਼ਤ ਕਰਨਾ। ਦੇਖੋ ਜੀ, ਦੇਖਿਆ ਤੁਸੀਂ ਮਿੱਠੂ ਕਿੱਡਾ ਵੱਡਾ ਸਹਾਫੀ ਹੈ ਕਿ ਸ਼ੇਖ ਰੋਹੀ ਲਸਕਰ ਸਾਹਿਬ ਸਾਹਮਣੇ ਬਹਿ ਕੇ ਕਹਿ ਰਹੇ ਨੇ ਕਿ ਮੈਂ ਮਿੱਠੂ ਸਾਹਿਬ ਦੀ ਇੱਜ਼ਤ ਕਰਨਾ। ਸਹਾਫੀ ਬਣ ਗਏ ਜੀ? ਸਹਾਫੀ, ਤਜਜ਼ੀਆਕਾਰ, ਐਂਕਰ, ਵਾਜਿਦ ਖਾਨ ਆਫੀਸ਼ੀਅਲ ਦਾ ਹੋਸਟ ਹਾਂ ਮੈਂ ਜੀ, ਸੋਲੋ। ਓਕੇ, ਕਿਆਮਤ ਦੀਆਂ ਨਿਸ਼ਾਨੀਆਂ ਨੇ, ਕਿਆਮਤ ਦੀਆਂ ਨਿਸ਼ਾਨੀਆਂ ਪੂਰੀਆਂ ਹੋ ਰਹੀਆਂ ਨੇ, ਆ ਹੀ ਜਾਣੀ ਕਿਆਮਤ। ਹੁਣ ਮੈਂ, ਅੱਛਾ ਮੈਂ ਵੀ ਕੋਸ਼ਿਸ਼ ਕਰਨਾ ਸੀ ਯਾਰ। ਕੀ ਸਹਾਫੀ ਬਣ ਗਏ? ਤੁਸੀਂ ਬਣਾ ਲਓ ਯੂਟਿਊਬ ਚੈਨਲ। ਜਾਂ ਚਪੇੜਾਂ ਪੈਂਦੀਆਂ ਨੇ? ਚਪੇੜਾਂ ਨਹੀਂ, ਸਾਨੂੰ ਤਾਂ ਨਹੀਂ ਪੈਂਦੀਆਂ। ਸਾਨੂੰ ਤਾਂ ਜਿੱਥੇ ਜਾਈਦਾ ਜੂਨੀਅਰ ਸਹਾਫੀ ਉੱਠ ਕੇ ਖਲੋ ਜਾਂਦੇ ਨੇ ਸਾਡੇ ਅੱਗੇ। ਉਮਰ ਦੀ ਵਜ੍ਹਾ ਨਹੀਂ, ਉਮਰ ਦੀ ਵਜ੍ਹਾ ਨਾਲ ਨਹੀਂ ਜੀ, ਹਲੇ ਮੇਰਾ ਕੋਈ ਐਡਾ ਤਜਰਬਾ ਹੀ ਨਹੀਂ। 25 ਸਾਲ ਦਾ ਤਾਂ ਐਕਸਪੀਰੀਅੰਸ ਹੈ ਸਾਰਾ, 25 ਈਅਰ ਓਲਡ। 25 ਸਾਲ ਦਾ ਤਜਰਬਾ ਕਿ 25 ਸਾਲ ਉਮਰ ਹੈ? ਨਹੀਂ ਨਹੀਂ, ਤਜਰਬਾ 25 ਸਾਲ ਦਾ। ਮੈਂ 10 ਸਾਲ ਦੱਸਾਂ ਜਦੋਂ ਮੈਂ ਸਹਾਫਤ ਸ਼ੁਰੂ ਕਰਤੀ ਸੀ। ਮੈਂ ਰੀਜ਼ਨ 35 ਦੇ ਹੋਏ ਹੋ ਜੀ? 35 ਦਾ ਹੋ ਗਿਆ ਮੈਂ। ਓਕੇ, ਇਹ ਪੱਕੀ ਗੱਲ ਹੈ? ਪੱਕੀ ਗੱਲ ਹੈ ਜੀ, ਸ਼ਨਾਖਤੀ ਕਾਰਡ ਪਾਵਾਂ। ਕਿਹਨੇ ਦੱਸਿਆ? ਅੱਬੂ ਜੀ ਨੇ ਦੱਸਿਆ। ਉਹ ਮੈਨੂੰ ਪਤਾ, ਉਹ ਨਹੀਂ ਸਹੀ ਗੱਲ ਨਹੀਂ ਕਰਦਾ। ਅਸਲ 'ਚ ਅੱਬੂ ਵੀ ਦੋਸਤ ਨੇ ਨਾ ਇਹਨਾਂ ਦੇ। ਮੈਂ ਇਹੀ ਦੱਸਦਾ, ਮੈਨੂੰ ਪਤਾ ਉਹਨੇ ਗੱਲ ਕਦੀ ਕੀਤੀ ਨਹੀਂ ਸਹੀ। ਕਿਉਂ ਨਹੀਂ ਸਹੀ? ਸਵਾਏ ਮੇਰੇ ਨਾਲ। ਨਹੀਂ, ਤੁਹਾਡੇ ਨਾਲ ਤਾਂ ਉਹਨਾਂ ਦਾ ਬੜਾ ਪਿਆਰ ਹੈ। ਮੈਂ ਹਮੇਸ਼ਾ ਵੇਖਿਆ ਤੁਸੀਂ ਝੁੱਕ ਕੇ ਮਿਲਦੇ ਹੋ ਉਹਨਾਂ ਨੂੰ, ਬੜਾ ਪਿਆਰ ਅੱਬਾ ਜੀ ਦਾ ਵੀ ਰੋਹ ਹੋਵੇਗਾ ਜੀ। ਅੱਛਾ ਦੇਖੋ ਸ਼ੇਖ ਸਾਹਿਬ, ਮੈਂ ਕਿਹੜੇ ਦੌਰ 'ਚ ਸਹਾਫੀ ਬਣ ਗਿਆ ਵਾਂ ਜਦੋਂ PTI ਨੇ ਸਹਾਫੀਆਂ ਦੀ ਤਬੀਅਤ ਖਰਾਬ ਕਰਕੇ ਰੱਖ ਦਿੱਤੀ ਹੈ। ਮਾਂ ਭੈਣ ਕਰ ਦਿੱਤੀ ਹੈ, ਇਹੀ ਮੈਂ ਕਹਿਣਾ ਚਾਹੁੰਦਾ ਸਾਂ। ਵਾਕਈ ਕਪਤਾਨ ਜੀ, ਜਦੋਂ ਤੇ ਤੁਸੀਂ ਆਏ ਹੋ ਨਾ, ਅਸੀਂ ਭੁੱਖੇ ਮਰਨ ਡਏ ਆ। ਨਹੀਂ ਨਹੀਂ, ਉਹ ਕਿਹੜਾ ਰਜਿਆ? ਉਹ ਤੇ ਆਪਣੇ ਮਹਿਮਾਨਾਂ ਨੂੰ ਵੀ ਤੇਰਾਂ ਨਾ ਕਰੋ, ਆਪਣੇ ਘਰੋਂ ਉਹਨੇ ਵੀ ਹਰਾਮ ਹੈ ਜੇ ਕਦੀ ਖਾਧਾ ਹੋਵੇ ਲੋਕਾਂ ਕੋਲ। ਉਹਦੀ ਕਿਸਮਤ ਹੀ ਨਹੀਂ ਗਾ ਵੈਸੇ, ਵਾਕਈ ਕਿਸਮਤ ਨਹੀਂ ਗਾ। ਨੂਨ ਲੀਗ ਦਾ ਦੌਰ ਚੰਗਾ ਸੀ, ਸਹਾਫੀਆਂ ਨੂੰ ਲਿਫਾਫੇ ਲਫੂਫੇ ਮਿਲ ਜਾਂਦੇ ਸਨ। ਲਿਫਾਫੇ ਹੁਣ ਕਿਹੜੇ? ਇਹ ਦੇਖ ਲਓ ਲਿਫਾਫਾ ਯਾਰ, ਦੱਸੋ ਨਾ, ਮਤਲਬ ਇਹ ਮੇਰੀ ਗੱਲ ਸੁਣੋ, ਮੇਰੇ ਸਾਹਮਣੇ ਬਹਿ ਕੇ ਲਿਫਾਫੇ ਜਿਹੜੇ ਭਰੇ ਹੋਏ ਨੋਟਾਂ ਦੇ? ਭਾਜੀ ਨਹੀਂ, ਲਿਫਾਫੇ ਨੂੰ ਡਿਫਾਈਨ ਕਰੋ, ਲਿਫਾਫੇ ਬੜੇ ਕਿਸਮ ਦੇ ਹੁੰਦੇ ਨੇ। ਨਹੀਂ, ਇੱਕ ਤਾਂ ਲਿਫਾਫੇ ਉਹ ਨੇ ਜਿਹੜੇ ਹਕੂਮਤ ਨੇ ਬੰਦ ਕੀਤੇ, ਇੱਕ ਉਹ ਲਿਫਾਫੇ ਨੇ ਜਿਹੜੇ ਆਵਾਜ਼ ਉੱਡਦੇ ਨੇ, ਉਹ ਤੇ ਛਾਪਰ ਹੁੰਦੇ ਨੇ ਨਾ, ਨੇਰੀ ਜੋ ਛਾਪਦੇ ਦੋ ਲਿਫਾਫਾ ਹੀ ਹੈ ਯਾਰ। ਉਹ ਨਹੀਂ, ਲਿਫਾਫੇ ਦੇ ਵਿੱਚ ਪਾ ਕੇ ਰੰਜ ਤੈ ਲਾ ਕੇ ਜੀ ਟੇਬਲ ਦੇ ਥੱਲੋਂ ਦੀ ਸਾਨੂੰ ਮਿਲ ਮਿਲ ਜਾਂਦੇ ਸਨ ਉਦੋਂ। ਏਡੇ ਚੰਗੇ ਨਹੀਂ ਗਏ। ਅੱਛਾ, ਯਾਨੀ ਤੁਹਾਡੇ ਕਾਇਦ ਵੀ ਕਿਸੇ ਨੂੰ ਕੁਛ ਨਹੀਂ ਦਿੰਦੇ? ਕਿਉਂ ਦੇਣ ਬਈ, ਮਤਲਬ ਇੱਕ ਉਹਨਾਂ ਦਾ ਆਪਣਾ ਇੱਕ ਮਕਾਮ ਹੈ, ਇੱਕ ਉਹਨਾਂ ਦਾ ਮਤਲਬ ਹੈ, ਤੇ ਉਹ ਪੈਸੇ ਕਿਉਂ ਗਏ? ਅੱਛਾ ਵੈਸੇ ਇਹ ਦੱਸ ਦਿਓ, ਕਿਉਂਕਿ ਸਾਡੇ ਸ਼ੋਅ ਦਾ ਟਾਈਮ ਖਤਮ ਹੋਣ ਵਾਲਾ, ਮੀਆਂ ਨਵਾਜ਼ ਸ਼ਰੀਫ ਸਾਹਿਬ ਕਦੋਂ ਤੱਕ ਪਾਕਿਸਤਾਨ ਵਾਪਸ ਆ ਜਾਣਗੇ? ਅੱਛਾ, ਉਹਨਾਂ ਦੀ ਮਰਜ਼ੀ ਨਹੀਂ, ਉਹਨੂੰ ਕੋਈ ਕਹਿਣ ਵਾਲਾ ਜਾਂ ਉਹਨੂੰ, ਮਤਲਬ ਦੇਖੋ ਨਾ, ਜੋ ਤੁਹਾਡੇ ਹਾਲਾਤ ਨੇ, ਹਾਂਜੀ ਤੁਹਾਡਾ ਹੀ ਹੌਸਲਾ, ਤੁਸੀਂ ਸਾਫ਼ੀ ਬਣ ਗਏ ਇਸ ਹਾਲਾਤ ਵਿੱਚ। ਮੈਂ ਤਾਂ ਨਹੀਂ, ਮੈਂ ਗੱਲ ਕੀਤੀ ਹੈ, ਮੈਂ ਬੁਰਾ ਨਾ ਬਣਾਓ, ਮੈਂ ਤਾਂ ਵੈਸੇ ਗੱਲ ਕੀਤੀ ਹੈ, ਤੁਹਾਡਾ ਹੌਸਲਾ ਹੈ, ਮੈਂ ਕਹਿੰਦਾ ਤੁਸੀਂ ਕਮਾਲ, ਉਹ ਕੀ ਕਹਿੰਦੇ ਨੇ, ਮਰਤਬਾ, ਮਰਤਬਾ ਨਹੀਂ, ਬਹਾਦਰ ਆਦਮੀ ਹੋ ਤੁਸੀਂ। ਬਹਾਦਰ ਸ਼ਾਹ ਜ਼ਫਰ ਵੀ ਕੁਛ ਨਹੀਂ ਜੀ ਸਾਡੇ ਅੱਗੇ, ਅਸੀਂ ਬਹਾਦਰ ਪਤਾ ਨਾ, ਉਹਦਾ ਹਾਲ ਵੀ ਹੋਇਆ ਸੀ। ਲਓ ਜੀ, PTI ਦੀ ਹਕੂਮਤ 'ਚ ਮੈਨੂੰ ਲੱਗਦਾ ਸਾਡਾ ਵੀ ਇਹੀ ਹਾਲ ਬਣੇ। ਵੈਸੇ ਤੁਸੀਂ PTI ਹੀ ਹੋ? ਨਹੀਂ ਨਹੀਂ, ਪਹਿਲੇ ਰੰਗ ਵੀ ਜਿਹੜਾ ਨਾ ਕੰਮ ਦਾ ਨਹੀਂ ਪਾਇਆ, ਸਾਰੇ ਉਹਨਾਂ ਦੇ ਰੰਗ ਹੀ ਪਾਏ। ਨਹੀਂ ਨਹੀਂ, ਮੈਂ ਤਾਂ ਕਲਰ ਕੰਬੀਨੇਸ਼ਨ ਬਣਾਇਆ ਜੀ। ਅੱਛਾ, ਤੁਸੀਂ ਟ੍ਰੈਂਡ ਟ੍ਰੌਨ ਬਣੇ ਹੋ? ਦੇਖੋ ਜ਼ਰਾ, ਇਹ ਕਲੇਜੀ ਕਲਰ ਗ੍ਰੀਨ ਵੀ ਨਹੀਂ ਹੁੰਦਾ, ਟ੍ਰੈਂਡ ਟ੍ਰੌਨ ਜੀ ਮੁਖਤਲਿਫ ਰੰਗਾਂ 'ਚ। ਹਾਂਜੀ, ਕੋਸੇ ਕਜ਼ਾ ਜਿਹੜੀ ਹੁੰਦੀ, ਹਾਂਜੀ ਕੋਸੇ ਕਜ਼ਾ। ਦੇਖੋ ਜੀ, ਮਿੱਠੂ ਨੂੰ ਕੋਸੇ ਕਜ਼ਾ ਕਹਿਤਾ। ਅੱਛਾ ਸ਼ੇਖ ਸਾਹਿਬ, ਸਾਡੇ ਪ੍ਰੋਗਰਾਮ ਦਾ ਟਾਈਮ ਹੋ ਗਿਆ ਖਤਮ, ਕੋਈ ਅੱਛਾ ਜਿਹਾ ਪੈਗਾਮ ਦੇ ਦਿਓ ਆਪਣੇ ਵੇਖਣ ਵਾਲਿਆਂ ਨੂੰ ਤੇ ਚਾਹਣ ਵਾਲਿਆਂ ਨੂੰ, ਤੇ ਫਿਰ ਅਸੀਂ ਤੁਹਾਡੇ ਕੋਲੋਂ ਇਜਾਜ਼ਤ ਚਾਹੀਏ। ਯਾਰ ਪੈਗਾਮ ਦਿਆਂ ਮਿੱਠੂ, ਹੁਣ ਮੈਂ ਮੇਰੇ ਦੇ ਕਸਮ ਨਾਲ ਯਕੀਨ ਕਰਦਾ ਕਿ ਪੈਗਾਮ ਹੀ ਮੁੱਕਿਆ। ਅੱਛਾ, ਮੈਂ ਤੂੰ ਦੋ ਤਿੰਨ ਗੱਲਾਂ ਤੁਸੀਂ ਕੀਤੀਆਂ ਨੇ, ਮੇਰੀ ਇੱਕ ਦਿਲ ਦੀ ਖੁਆਇਸ਼ ਪਤਾ ਕੀ ਹੈ? ਕੀ ਮੇਰੀ ਦਿਲ ਦੀ ਖੁਆਇਸ਼ ਹੈ? ਇਸ ਮੁਲਕ ਦੇ 22-23 ਕਰੋੜ ਆਵਾਮ, ਜਿਨ੍ਹਾਂ 'ਚੋਂ ਬੱਚੇ ਨਾਬਾਲਗ ਕੱਢ ਦਿਓ ਜੀ, ਬਾਕੀ ਕਦੀ ਦੇ ਉੱਠਣਗੇ ਯਾਰ? ਆਇਆ ਹੈ। ਲਓ ਜੀ, ਸ਼ੇਖ ਸਾਹਿਬ ਦੇ ਘੱਟ ਕੇ ਨੂੰ ਜ਼ਿਆਦਾ ਸਮਝੋ, ਇਹੀ ਤੁਹਾਡੇ ਵਾਸਤੇ ਪੈਗਾਮ ਹੈ ਕਿ ਆਪਣੇ ਹੱਕ ਵਾਸਤੇ ਜ਼ਰੂਰ ਉੱਠੋ, ਭਾਵੇਂ ਛੋਟੇ ਹੋ ਅਤੇ ਭਾਵੇਂ ਵੱਡੇ, ਸਾਨੂੰ ਇਜਾਜ਼ਤ ਦਿਓ ਜਾਂਦੇ ਜਾਂਦੇ। ਪਾਕਿਸਤਾਨ ਜ਼ਿੰਦਾਬਾਦ।